ਉਹਨਾਂ ਦੀ ਬਦੌਲਤ ਆਪ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਜੀਤ ਸਿੰਘ ਜੀ ਨਾਗਰਾ ਰਾਈਟਰ ਸਾਹਿਬ, ਉਹ ਵੀ ਇੱਥੇ ਪੜ੍ਹਾ ਰਹੇ ਨੇ। ਸੋ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਥੈਂਕ ਯੂ। ਦਾਤਾ ਤੂੰ ਨਾ ਕਰੇ ਹਰਾਈ ਹਰਾਈ, ਠੀਕ ਹੈ ਸਾਈ ਮੇਰੇ ਪੀਰਾ ਕਰੇ ਤੇ ਹੋਰ ਕਰੇ ਕਿਹੜਾ, ਮੇਰੀਆਂ ਸਭ ਜ਼ਰੂਰਤਾਂ ਪੂਰੀਆਂ ਲੋਕੀ ਤੱਕਦੇ ਆ ਰੁਗੁਣਾ ਮੇਰੇ, ਹੁਣ ਮੈਂ ਤਾਂ ਤੱਕਦਾ ਰਹਿਣ ਤੇਰੀਆਂ, ਸੋ ਮੈਂ ਤਾਂ ਤੱਕਦਾ ਰਹਿਣ ਤਾਂ ਤੇਰੀਆਂ ਨੂੰ, ਸੋ ਆਪਾਂ ਜਿੰਨੇ ਵੀ ਦਰਬਾਰ ਦੇ ਵਿੱਚ ਬਰਾਜਮਾਨ ਆ ਉਹਨਾਂ ਪੀਰਾਂ ਫਕੀਰਾਂ ਦੇ ਨਾਮ ਦੀਆਂ ਝਾਂਜਰਾਂ ਅੱਜ ਸਾਰਿਆਂ ਨੇ ਆਪਾਂ ਪੈਰਾਂ ਦੇ ਵਿੱਚ ਪਾ ਕੇ ਉਹਨਾਂ ਦੇ ਦਰਬਾਰ 'ਤੇ ਨੱਚਣਾ, ਹੱਸਣਾ, ਖੇਡਣਾ, ਗਾਉਣਾ, ਵਜਾਉਣਾ ਆ। ਸੋ ਆਓ ਆਪਾਂ ਸਾਰੇ ਜਣੇ ਰਲ ਕੇ ਪੀਰਾਂ ਦੇ ਦਰਬਾਰ 'ਤੇ, ਸੋ ਤੁਹਾਡੇ ਸਾਹਮਣੇ ਰੂਬਰੂ ਹੋ ਪੈਰੀ ਸ਼ੀਸ਼ੇ ਦੀ ਝਾਂਜਰ ਪਾ ਕੇ ਰੂ ਨੱਚਦੀ ਬੇੜੇ ਮਸਤਾਂ ਤੇ, ਹੋ ਪੈਰੀ ਸ਼ੀਸ਼ੇ ਦੀ ਝਾਂਜਰ ਪਾ ਕੇ ਝਾਂਜਰ ਪਾ ਕੇ ਰੂ ਰੂ ਨੱਚਦੀ ਬੇੜੇ ਮਸਤਾਂ ਤੇ, ਪੈਰੀ ਸ਼ਿਕੇ ਦੀ ਝਾਂਜਰ ਪਾ ਕੇ ਰੂ ਨੱਚਦੀ ਬੇੜੇ ਮਸਤਾਂ ਤੇ। ਮਸਤ ਮਲੰਗਾ ਨੇ ਮਲੰਗਣੀ ਬਣਾਤੀ, ਮਸਤ ਮਲੰਗਾ ਨੇ ਮਲੰਗਣੀ ਬਣਾਤੀ, ਹੋਰ ਕਿਹੜੀ ਬੁੱਟੀ ਮੈਨੂੰ ਘੋਲ ਕੇ ਪਿਆਤੀ, ਹੋਰ ਕਿਹੜੀ ਬੁੱਟੀ ਮੈਨੂੰ ਘੋਲ ਕੇ ਪਿਆਤੀ, ਹੋ ਸਾਰੀ ਸ਼ੁੱਧ ਬੁੱਧੀ ਦਿਲੋਂ ਭੁਲਾ ਕੇ, ਸਾਰੀ ਸ਼ੁੱਧ ਬੁੱਧੀ ਦਿਲੋਂ ਭੁਲਾ ਕੇ ਤੂੰ ਨੱਚਦੀ ਬੇੜੇ ਮਸਤਾਂ ਦੇ, ਝਾਂਜਰ ਪਾ ਕੇ ਤੂੰ ਨੱਚਦੀ ਬੇੜੇ ਮਸਤਾਂ ਦੇ। ਦਰਬਾਰ ਮੇਰੇ ਸਾਈਂ ਦਾ ਖਿੱਚ ਕੇ ਲਿਆਇਆ ਮੈਨੂੰ ਪਿਆਰ ਮੇਰੇ ਸਾਈਂ ਦਾ, ਸਾਰਿਆਂ ਤੋਂ ਉੱਚਾ ਦਰਬਾਰ ਮੇਰੇ ਸਾਈਂ ਦਾ, ਸਾਰਿਆਂ ਤੋਂ ਉੱਚਾ ਦਰਬਾਰ ਮੇਰੇ ਸਾਈਂ ਦਾ, ਖਿੱਚ ਕੇ ਲਿਆਇਆ ਮੈਨੂੰ ਪਿਆਰ ਮੇਰੇ ਸਾਈਂ ਦਾ, ਮੈਨੂੰ ਪਿਆਰ ਮੇਰੇ ਸਾਈਂ ਦਾ, ਲਹੂ ਦਾ ਆਵਾਜ਼ਾਂ ਲਾ ਕੇ ਮਸਤਾਂ ਦੇ, ਪੈਰੀ ਸ਼ਿਕੇ ਦੀ ਝਾਂਜਰ ਪਾ ਕੇ
ਬੇੜੇ ਮਸਤਾਂ ਦੇ ਅੱਲਾਹੂ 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 ਫਕੀਰ ਦੀ ਵਿੱਚੋਂ ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਦੀ ਫਕੀਰ ਦੀ ਵਿੱਚੋਂ ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਦੀ ਫਕੀਰ ਦੀ ਫੁੱਲਾ ਨੱਚਿਆ ਬੁੱਲਾ ਨੱਚਿਆ ਸਾਂ ਇਨਾਇਤ ਅੱਗੇ ਤੇ ਬੁੱਲਾ ਕਰਕੇ ਹਾਰ ਸ਼ਿੰਗਾਰ ਨੱਚੇ ਕਿਉਂ ਨਾ ਪੱਥਰ ਪਿਘਲ ਕੇ ਹੋਣ ਪਾਣੀ ਉਹ ਕਿਉਂ ਨਾ ਪੱਥਰ ਪਿਘਲ ਕੇ ਕਿਉਂ ਨਾ ਪੱਥਰ ਪਿਘਲ ਕੇ ਹੋਣ ਪਾਣੀ ਉਹ ਜਦ ਸਾਹਮਣੇ ਯਾਰ ਦੇ ਯਾਰ ਨੱਚੇ ਭੁੱਲਾ ਇੱਕ ਅੱਗੇ ਨੱਚਿਆ ਸੀ ਲੋਕੋ ਅੱਗੇ ਭੁੱਲੇ ਦੇ ਕਈ ਹਜ਼ਾਰ ਨੱਚੇ ਨੱਚ ਨੱਚ ਮੈਂ ਮੀਰ ਉਸੇ ਯਾਰ ਨੂੰ ਮਨਾਉਣਾ ਏ ਭੁੱਲੇ ਸ਼ਾਹ ਦੇ ਵਾਂਗੂ ਘੁੰਮ ਘੁੰਮ ਕੇ ਲਾਉਣਾ ਏ ਝਾਂਜਰ ਪਾ ਕੇ ਰੁਨਕੀ ਦੀ ਬੇੜੇ ਮਸਤਾਂ ਦੇ ਉਹ ਪਿੰਡ ਪਠੜਾ ਦੇ ਵਿੱਚ ਮੇਰੇ ਪੀਰ ਵਾਲਾ ਡੇਰਾ ਏ ਉਹ ਨਾਗਰੇ ਨੂੰ ਨਾਮ ਵਾਲਾ ਘੁੱਟ ਹੀ ਬਸੇਰਾ ਏ ਪਿੰਡ ਪਠਾਣਾ ਦੇ ਵਿੱਚ ਪੀਰ ਵਾਲਾ ਡੇਰਾ ਏ ਉਹ ਨਾਗਰੇ ਨੂੰ ਨਾਮ ਵਾਲਾ ਘੁੱਟ ਹੀ ਬਸੇਰਾ ਏ ਦੀ ਬੇੜੇ ਮਸਤਾਂ ਦੇ ਉਹ ਪੈਰੀ ਇਸ਼ਕੇ ਦੀ ਘਰ ਜਰ ਕੇ ਤੂੰ ਨਦੀ ਦੀ ਬੇੜੇ ਮਸਤਾਂ ਦੇ ਸੋ ਇੱਕ ਤਾੜੀ ਲਗਾ ਦਿਓ ਜੀ ਪੀਰਾਂ ਫਕੀਰਾਂ ਦੇ ਨਾਂ ਤੇ ਆਪਣਾ ਆਪਣੇ ਗੁਰੂ ਮਹਾਰਾਜ ਦੇ ਨਾਂ ਤੇ ਕਰੀ ਤਾੜੀ ਲਗਾ ਦਿਓ ਸਾਰੇ ਜਣੇ ਕਿਉਂਕਿ ਬੜੇ ਸਾਡੇ ਸੁੱਚੇ ਉੱਚੇ ਭਾਗ ਭਾਗ